ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ 22 ਦਸੰਬਰ ਨੂੰ ਹੋ ਚੁੱਕਿਆ ਹੈਗਾ ਗਾ ਅਤੇ ਸਟੂਡੈਂਟ ਹੁਣ ਇਸ ਦੇ ਰਿਜ਼ਲਟ ਦੀ ਵੇਟ ਕਰ ਰਹੇ ਹਨ ਕਿ ਇਸ ਦੀ ਫਾਈਨਲ ਕੱਟ ਆਫ ਕੀ ਰਹੇਗੀ। ਅਤੇ ਦੋਸਤੋ, ਆਪਾਂ ਅੱਗੇ ਵੀਡੀਓ ਵਿੱਚ ਡਿਸਕਸ ਕਰਾਂਗੇ ਕਿ ਜੋ ਇਸ ਦੀ ਟਾਈਪਿੰਗ ਟੈਸਟ ਹੋਵੇਗੀ ਉਸ ਦੀ ਜੋ ਐਕਸਪੈਕਟਡ ਕੱਟ ਆਫ ਆ ਉਹ ਕੀ ਰਹੇਗੀ ਅਤੇ ਜੋ ਇਸ ਦਾ ਟਾਈਪਿੰਗ ਟੈਸਟ ਹੈ ਉਹ ਕਦੋਂ ਤੱਕ ਹੋ ਸਕਦਾ, ਆਪਾਂ ਵੀਡੀਓ ਵਿੱਚ ਅੱਗੇ ਡਿਸਕਸ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਪਰ ਫਸਟ ਵਾਰ ਵੇਟ ਕਰ ਰਹੇ ਹੋ ਤਾਂ ਪੰਜਾਬ ਵਿੱਚ ਆਉਣ ਵਾਲੀਆਂ ਨਵੀਆਂ ਭਰਤੀਆਂ ਸੰਬੰਧੀ ਅਪਡੇਟ ਲੈਣ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜਰਨਲ ਮੇਲ ਦੀ, ਜਿਨ੍ਹਾਂ ਦੇ ਨੰਬਰ 80 ਤੋਂ ਉੱਪਰ ਬਣ ਰਹੇ ਹਨ ਉਹਨਾਂ ਨੂੰ ਇਸ ਦੀ ਟਾਈਪਿੰਗ ਦੀ ਟੈਸਟ ਦੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ। ਅਤੇ ਗਰਲਸ ਜਿਨ੍ਹਾਂ ਦੇ 78 ਪਲੱਸ ਨੇਗੇ ਉਹਨਾਂ ਨੂੰ ਟਾਈਪਿੰਗ ਟੈਸਟ ਦੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਜੋ ਇਸ ਦਾ ਪੇਪਰ ਹੋਇਆ ਸੀਗਾ ਉਹ ਇੱਕ ਬੇਸਿਕ ਲੈਵਲ ਦਾ ਸੀਗਾ। ਇਸ ਦੀ ਕੱਟ ਆਫ ਬਹੁਤ ਜ਼ਿਆਦਾ ਨਹੀਂ ਜਾਊਗੀ ਅਤੇ ਨਾ ਹੀ ਇਸ ਦੀ ਕੱਟ ਆਫ ਬਹੁਤ ਜ਼ਿਆਦਾ ਲੋਅ ਆਏਗੀ। ਇਸ ਦੀ ਕੱਟ ਆਫ ਜੋ ਜਰਨਲ ਮੇਲ ਦੀ ਹੈਗੀ ਆ ਉਹ 80 ਪਲੱਸ ਜਿਨ੍ਹਾਂ ਦੀ ਹੈਗੇ ਨੇ ਉਹਨਾਂ ਨੂੰ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ। ਅਤੇ ਗਰਲਸ ਨੂੰ ਜਿਨ੍ਹਾਂ ਦੇ 78 ਪਲੱਸ ਨੇ ਹੈਗੇ ਉਹ ਆਪਣੀ ਤਿਆਰੀ ਜ਼ਰੂਰ ਰੱਖਣਾ। ਅਤੇ EWS ਮੇਲ ਦੀ ਜਿਨ੍ਹਾਂ ਦੀ ਹੈਗੇ ਨੇ 75 ਪਲੱਸ ਅਤੇ ਗਰਲਸ ਲਈ 72 ਪਲੱਸ ਜਿਨ੍ਹਾਂ ਦੇ ਨੰਬਰ ਨੇਗੇ ਉਹ ਆਪਣੀ ਤਿਆਰੀ ਜ਼ਰੂਰ ਰੱਖਣ। ਅਤੇ ਅੱਗੇ ਆਪਾਂ ਦੇਖਦੇ ਹਾਂ SC ਮੇਲ, ਇਹਨਾਂ ਦੇ ਨੰਬਰ 72 ਪਲੱਸ ਨੇਗੇ ਉਹਨਾਂ ਨੂੰ ਆਪਣੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ। ਅਤੇ ਫੀਮੇਲ 68 ਪਲੱਸ ਨੂੰ ਆਪਣੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ। ਇਹਨਾਂ ਦੀ ਜਿਨ੍ਹਾਂ ਦੇ ਨੰਬਰ ਇਹਨਾਂ ਤੋਂ ਵੱਧ ਨੇਗੇ ਉਹਨਾਂ ਦੀ ਟਾਈਪਿੰਗ ਟੈਸਟ ਲਈ ਨਾਮ ਉਹਨਾਂ ਦਾ ਜ਼ਰੂਰ ਆਏਗਾ, ਇਸ ਲਈ ਆਪਣੀ ਤਿਆਰੀ ਨੂੰ ਜ਼ਰੂਰ ਰੱਖਣਾ। ਦੋਸਤੋ, ਇਸ ਦਾ ਜੋ ਟਾਈਪਿੰਗ ਟੈਸਟ ਹੈ ਤੁਹਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਦਿੱਤਾ ਜਾਊਗਾ, ਲਗਭਗ ਫਰਵਰੀ ਮਾਰਚ ਵਿੱਚ ਤੁਹਾਡਾ ਟਾਈਪਿੰਗ ਟੈਸਟ ਹੋਣ ਦੇ ਪੂਰੇ ਚਾਂਸ ਨੇਗੇ। ਇਸ ਲਈ ਤੁਸੀਂ ਆਪਣਾ ਹੁਣ ਟਾਈਮ ਵੇਸਟ ਨਾ ਕਰੋ। ਜਿਨ੍ਹਾਂ ਦੇ ਨੰਬਰ ਵਧੀਆ ਬਣ ਰਹੇ ਨੇ ਉਹ ਆਪਣੀ ਟਾਈਪਿੰਗ ਦੀ ਪ੍ਰੈਕਟਿਸ ਆਪਣੀ ਸ਼ੁਰੂ ਕਰ ਦੇਵੋ। ਅਤੇ ਤੁਸੀਂ ਜੋ ਇਸ ਦੀ ਟਾਈਪਿੰਗ ਦੀ ਪ੍ਰੈਕਟਿਸ ਕਿਵੇਂ ਕਰਨੀ ਹੈ ਆਪਾਂ ਆਪਣੇ ਚੈਨਲ ਉੱਪਰ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਉਹਨਾਂ ਵੀਡੀਓ ਨੂੰ ਦੇਖ ਕੇ ਤੁਸੀਂ ਆਪਣੀ ਜੋ ਟਾਈਪਿੰਗ ਦੀ ਸਪੀਡ ਹੈ ਇਨਕਰੀਜ਼ ਸੌਖੇ ਢੰਗ ਨਾਲ ਕਰ ਸਕਦੇ ਹੋਗੇ। ਅਤੇ ਜੋ ਇਸ ਦਾ ਰਿਜ਼ਲਟ ਹੈਗਾ ਗਾ ਉਹ ਹੋਪ ਹੈਗਾ ਗਾ ਜਨਵਰੀ ਦੇ ਐਂਡ ਤੱਕ ਤੁਹਾਡਾ ਰਿਜ਼ਲਟ ਆ ਜਾਊਗਾ ਅਤੇ ਫਰਵਰੀ ਮਾਰਚ ਵਿੱਚ ਤੁਹਾਡੇ ਇਸ ਦੀ ਜੋ ਟਾਈਪਿੰਗ ਟੈਸਟ ਆਉਣ ਦੇ ਪੂਰੇ ਚਾਂਸ ਨੇਗੇ। ਇਸ ਲਈ ਦੋਸਤੋ, ਜਿਨ੍ਹਾਂ ਦੇ ਇਸ ਵਿੱਚ ਵਧੀਆ ਨੰਬਰ ਮੈਂ ਤੁਹਾਨੂੰ ਇਸ ਦੀ ਜੋ ਨੰਬਰ ਦੱਸੇ ਨੇ ਕਿ ਜਿਨ੍ਹਾਂ ਦੇ ਨੰਬਰ ਇਹਨਾਂ ਤੋਂ ਜ਼ਿਆਦਾ ਬਣਦੇ ਨੇ ਉਹ ਆਪਣੀ ਟਾਈਪਿੰਗ ਦੀ ਟੈਸਟ ਦੀ ਤਿਆਰੀ ਜ਼ਰੂਰ ਰੱਖਣਾ। ਅਤੇ ਦੋਸਤੋ, ਅਗਰ ਇਸ ਸੰਬੰਧੀ ਕੋਈ ਹੋਰ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜਲਦੀ ਸ਼ੇਅਰ ਕਰਾਂਗੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸਭ ਦਾ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।